ਦਸ ਦਸ ਹਜ਼ਾਰ ਦੀਆਂ ਪੰਜ ਗੁੱਥੀਆਂ ਜਾਣੀ ਕਿ 50,000 ਰੁਪਇਆ ਨਗਦ ਇਨਾਮ ਦਾ ਭੇਜਿਆ। ਉਦੋਂ ਭੇਜਣਾ ਹੀ ਹੋਇਆ, ਉਦੋਂ ਭੇਜਣਾ ਹੀ ਹੋਇਆ। ਏਡਾ ਵੱਡਾ ਬਹਾਦਰੀ ਦਾ ਕੰਮ ਜੋ ਕੀਤਾ ਹੈ, ਬੜਾ ਵੱਡਾ ਬਹਾਦਰੀ ਦਾ ਕੰਮ ਕੀਤਾ ਜੀ। ਲੈ ਫਿਰ ਰੁਲੀਆ ਰਾਮ ਮੀਰਜ਼ਾਦਾ ਜੀ ਜੀ, ਆ ਜਿਹੜਾ ਤੁਸੀਂ ਇੰਨਾ ਵੱਡਾ ਬਹਾਦਰੀ ਦਾ ਕੰਮ ਕੀਤਾ, ਆਪਾਂ ਇੱਕ ਵਾਰੀ ਫੇਰ ਪੜ੍ਹ ਲਈਏ ਦੁਬਾਰਾ ਇਹਨੂੰ। ਬਿਲਕੁਲ ਜੀ, ਜ਼ਰੂਰ ਪੜ੍ਹੋ। ਜਿਸ ਬੰਦੇ ਦਾ ਢਿੱਡ ਮੋਟਾ ਸਾਰਾ ਹੁੰਦਾ, ਉਹ ਬੰਦਾ ਜ਼ਰੂਰਤ ਤੋਂ ਵੱਧ ਖਾਂਦਾ। ਜਿਹੜਾ ਜ਼ਰੂਰਤ ਤੋਂ ਵੱਧ ਖਾਂਦਾ, ਉਹ ਬੰਦਾ ਹਰਾਮ ਦੀ ਖਾਂਦਾ। ਜਿਹੜਾ ਹਰਾਮ ਦੀ ਖਾਂਦਾ, ਉਹ ਬੰਦਾ ਪ੍ਰਿਸ਼ਟ ਹੁੰਦਾ। ਜਿਹੜਾ ਪ੍ਰਿਸ਼ਟ ਹੁੰਦਾ, ਉਸ ਬੰਦੇ ਦਾ ਢਿੱਡ ਮੋਟਾ ਸਾਰਾ ਹੁੰਦਾ। ਉਸ ਬੰਦੇ ਦਾ ਢਿੱਡ ਮੋਟਾ ਸਾਰਾ ਹੁੰਦਾ। ਲਿਖ ਤੁਮ ਰੁਲੀਆ ਰਾਮ ਮੀਰਜ਼ਾਦਾ, ਰੁਲੀਆ ਰਾਮ ਮੀਰਜ਼ਾਦਾ। ਹਾਂ ਤੇ ਫਿਰ ਰੁਲੀਆ ਰਾਮ ਮੀਰਜ਼ਾਦਾ ਜੀ ਜੀ, ਦਈਏ ਤੁਹਾਨੂੰ ਤੁਹਾਡਾ ਇਨਾਮ ਜੀ? ਜ਼ਰੂਰ ਦੇਵੋ, ਰਤਾ ਕੇ ਦੂਰ ਹੋ ਕੇ ਦੇਵੋ, ਡਰ ਬੜਾ ਲੱਗਦਾ। ਉਹ ਬਾਈ ਰੁਲੀਆ ਰਾਮ ਮੀਰਜ਼ਾਦਾ ਜੀ, ਹੁਣ ਨਾ ਡਰਿਆ ਕਰੋ, ਇਹ ਤੁਹਾਡੀ ਆਪਣੀ ਸਰਕਾਰ ਹੈ, ਤੁਹਾਡੀ ਆਪਣੀ ਬਣਾਈ ਹੋਈ, ਐਵੇਂ ਨਾ ਡਰਿਆ ਕਰੋ। ਉਹ ਡਰਨਾ ਤੇ ਸਾਨੂੰ ਚਾਹੀਦਾ ਤੁਹਾਡੇ ਵਰਗੇ ਲੋਕਾਂ ਤੋਂ। ਇੰਜ ਕਰੋ ਰੁਲੀਆ ਰਾਮ ਮੀਰਜ਼ਾਦਾ ਜੀ ਜੀ, ਤੁਸੀਂ ਉੱਥੇ ਜਾ ਕੇ ਬੈਠੋ, ਉੱਥੇ ਆ ਦਈਏ ਤੁਹਾਨੂੰ ਤੁਹਾਡਾ ਇਨਾਮ। ਬਹਿ ਗਿਆ, ਉਹ ਇੱਥੇ ਨਹੀਂ ਬਹਿਣਾ, ਇੱਧਰ ਆ ਕੇ ਬੈਠੋ, ਉੱਥੇ ਆਹੋ। ਬਹਿ ਗਿਆ, ਖੜੇ ਹੋ ਜਾਓ, ਹੋ ਗਿਆ। ਤੁਸੀਂ ਇੱਦਾਂ ਕਰੋ ਰੁਲੀਆ ਰਾਮ ਮੀਰਜ਼ਾਦਾ ਜੀ ਜੀ, ਤੁਸੀਂ ਲੰਮੇ ਪੈ ਜਾਓ। ਲੰਬਾ ਪਾ ਕੇ ਦਿਓਗੇ? ਉਹ ਬਾਈ ਇਹ ਤੁਹਾਡੀ ਚੁਣੀ ਹੋਈ ਸਰਕਾਰ ਦਾ ਇਨਾਮ ਹੈ, ਲੰਮਾ ਪੈ ਕੇ ਮਿਲਦਾ ਹੁੰਦਾ, ਜਿੰਨੀ ਛੇਤੀ ਪਵੋਗੇ ਉਨੀ ਛੇਤੀ ਇਨਾਮ ਮਿਲੂਗਾ। ਲੰਮਾ ਪੈ ਗਿਆ, ਚੰਗੀ ਤਰ੍ਹਾਂ ਪੈ ਜਾਓ, ਸਿੱਧੇ ਜੀ ਹੋ ਜਾਓ। ਵਾਹ, ਹੈਲੋ ਰੁਲੀਆ ਰਾਮ ਮੀਰਜ਼ਾਦਾ ਜੀ, ਆ ਲੱਗਿਆ ਤੁਹਾਨੂੰ ਤੁਹਾਡੀ ਚੁਣੀ ਹੋਈ ਸਰਕਾਰ ਦਾ ਇਨਾਮ ਮਿਲਣਾ। ਉਹ ਮਰਾਸੀਆ, ਪਹਿਲਾਂ ਮੈਨੂੰ ਐ ਦੱਸ, ਢਿੱਡ ਕਿਹਦਾ ਵੱਡਾ ਹੁੰਦਾ? ਜਿਹੜਾ ਬੰਦਾ ਜ਼ਰੂਰਤ ਤੋਂ ਵੱਧ ਖਾਂਦਾ ਏ। ਜਿਹੜਾ ਜ਼ਰੂਰਤ ਤੋਂ ਵੱਧ ਖਾਂਦਾ। ਤੇਰੀ ਮਾਂ ਦੀ ਮੇਰਿਆ ਖਾਇਆ ਜਾਵੇਂਗਾ ਕਿੱਥੇ? ਮਾਂ ਦੀ ਮੇਰਿਆ ਖਾਇਆ ਜਾਵੇਂਗਾ ਕਿੱਥੇ? ਜਿਹੜੇ ਲੁੱਟ ਲੁੱਟ ਕੇ ਪੰਜਾਬ ਨੂੰ ਜਾ ਕੇ ਚੰਡੀਗੜ੍ਹ ਵਿੱਚ ਕੋਠੀਆਂ ਪਾਈ ਜਾਂਦੇ ਆ, ਮੇਰਿਆ ਸਾਲਿਆ ਤੈਨੂੰ ਉਹ ਨਾ ਦਿਸੇ, ਉਹ ਨਾ ਦਿਸੇ, ਤੈਨੂੰ ਉਹ ਨਾ ਦਿਸੇ। ਸਿੱਧਾ ਖੜੋ, ਐ ਖੜਾ, ਐ ਜਿਵੇਂ ਮੈਂ ਖੜਾ ਐ ਖੜ, ਅੰਦਰ ਖੜਾ। ਸਾਲਾ ਸਾਡੀ ਰੀਸ ਕਰਦਾ, ਲੈ ਲਿਆ ਨਿਆਮ
ਬਿਲਕੁਲ ਜੀ ਲੈ ਲਿਆ ਉਹ ਫੈਲ ਚੱਕ ਕੇ ਲਿਆ ਓਏ ਛਿੱਤਰ ਮਾਰੂ ਸਾਲੇ ਦੇ ਫੈਲ ਚੱਕ ਉੱਤੇ ਰੱਖ ਉੱਤੇ ਰੱਖ ਇਹਦੇ ਤੇ ਲੈ ਲਿਆ ਇਨਾਮ ਹੋਰ ਚਾਹੀਦਾ ਨਾ ਜੀ ਬਿਲਕੁਲ ਨੀ ਚਾਹੀਦਾ ਰੱਖਣ ਨੂੰ ਥਾਂ ਨੀ ਰਹੀ ਵੇਖ ਲੈ ਜੇ ਹੋਰ ਚਾਹੀਦਾ ਤਾਂ ਚੰਗਾ ਫਿਰ ਸਿੱਧਾ ਘਰ ਨੂੰ ਵਗ ਜਾ ਨਾਲੇ ਮੈਨੂੰ ਐਂ ਦੱਸੋ ਏ ਤੁਹਾਡੀ ਆ ਬਣਾਈ ਹੋਈ ਸਰਕਾਰ ਨੂੰ ਆ ਸਾਡੇ ਵੱਡੇ ਅਫਸਰਾਂ ਨੂੰ ਕੁਝ ਹੋਰ ਕਹਿਣਾ ਉਹ ਕੁਛ ਨੇ ਸੁਨੂਹ ਲਾਉਣਾ ਉਹਨਾਂ ਨੂੰ ਜ਼ਰੂਰ ਕਹਿਣਾ ਜ਼ਰੂਰ ਕਹਿਣਾ ਛੇਤੀ ਪਾ ਕੋਏ ਉਹਨਾਂ ਨੂੰ ਆਖਣਾ ਤੁਹਾਡੀ ਕਹਿਣੀ ਤੇ ਕਰਨੀ ਵਿੱਚ ਕੋਈ ਫਰਕ ਸਾਲਿਆ ਸਾਡੀ ਸਰਕਾਰ ਦੇ ਖਿਲਾਫ ਬੋਲਦਾ ਸਾਲਿਆ ਸਾਡੇ ਅਫਸਰਾਂ ਦੇ ਖਿਲਾਫ ਬੋਲਦਾ ਖੋਚਾ ਕੁੱਟ ਦੂ ਖੋਚਾ ਮੇਰੇ ਸਾਲੇ ਦੀਆਂ ਸਾਲਾ ਭੈਣ ਦਾ ਫੁੱਫੜ ਨਾ ਹੋਵੇ ਤਾਂ ਜਾਗ ਬੰਦੇ ਆ ਜਾਗ ਜਾਗ ਬੰਦੇ ਆ ਜਾਗ ਕਿਸਮਤ ਨੂੰ ਸੰਵਾਦ ਰਿਸ਼ਵਤ ਖੋਰ ਤੇ ਚੋਰ ਸਿਆਸਤਦਾਨਾਂ ਨੂੰ ਵੰਗਾਰ ਜਾਗ ਬੰਦੇ ਆ ਜਾਗ ਜਾਗ ਬੰਦੇ ਆ ਜਾਗ ਕਿਸਮਤ ਨੂੰ ਸੰਵਾਰ ਮਰਾਸੀਆ ਤੂੰ ਚੱਲ ਮੈਂ ਆਪੇ ਕੱਲ ਲੀਡਰਾਂ ਨਾਲ ਗੱਲ ਕਰਾਂਗਾ ਚੰਗਾ ਬਾਬਾ ਜੀ ਚੱਲਦਾ ਵਾ ਭਾਈ ਮੰਨਾ ਸਿੰਘ ਮਰਾਸੀ ਨੂੰ ਦੱਸ ਦੇ ਕਿ ਇਹਨਾਂ ਲੀਡਰਾਂ ਨੇ ਆਪਣੀ ਬੇੜੀ ਤੇ ਰੋੜਨੀ ਹੈ ਪਰ ਨਾਲ ਦੇਸ਼ ਦੀ ਬੇੜੀ ਵੀ ਰੋੜ ਦੇਣਗੀ ਇਸ ਬੰਦੇ ਦੀ ਆਦਤ ਨਹੀਂ ਗਈ ਮਰਾਸੀ ਬਣੇ ਤਾਂ ਬਾਜ ਨਹੀਂ ਆਇਆ ਬਹਿ ਗਿਆ ਹੁਣ ਥਾਣੇ ਚ ਕੁਰਸੀ ਨਾਮਾ ਸੁਣਾਉਣ ਨਾਲੇ ਕਿਹਾ ਸੀ ਵੀ ਸਿੱਧਾ ਘਰੇ ਆਈ ਮਰ ਜਾਣੇਦਾ ਕੁੜੇ ਆਉਂਦਾ ਡਿੱਗਦਾ ਢੈਂਦਾ ਦਾਰੂ ਪੀ ਕੇ ਆਏ ਤੂੰ ਤੈਨੂੰ ਕਿਹਾ ਸੀ ਸਿੱਧਾ ਨਾਮ ਲੈ ਕੇ ਘਰੇ ਆਈ ਬੇ ਤੂੰ ਨਾਮ ਲੈ ਆਇਆ ਲੈ ਦਿਖਾ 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 ਮੈਨੂੰ ਬੇ ਦਿਖਾ ਦੇ ਦਿਖਾ ਤਾਂ ਸਹੀ ਮੈਂ ਕਿਹੜਾ ਲੈ ਕੇ ਭੱਜ ਚੱਲੀ ਆ ਮਰ ਜਾ ਦਿਖਾ ਕੀ ਹੋ ਗਿਆ ਤੈਨੂੰ ਵਿਖਾ ਤੇ ਦੇਵਾਂ ਜੇ ਇੱਥੇ ਵਿਖਾ ਤੇ ਲੋਕ ਖੋ ਲੈਣਗੇ ਅੰਦਰ ਚੱਲ ਅੱਛਾ ਅੰਦਰ ਚੱਲ ਕੇ ਵਿਖਾਵਾਂਗਾ ਚੱਲ ਤੂੰ ਛੇਤੀ ਛੇਤੀ ਜਾ ਕੇ ਤਬਾਹ ਗਰਮ ਕਰ ਰੂਹ ਦੀ ਫੰਬਾ ਲੈ ਕੇ ਇਨਾਮ ਦੀ ਗੱਥੀਆਂ ਦਾ ਸੇਕ ਕਰ ਗੱਥੀਆਂ ਠੰਡੀਆਂ ਹੋ ਗਈਆਂ ਨੇ ਕਦੀ ਜਲਸੇ ਤੇ ਵਕਤ ਸਿਰ ਨਹੀਂ ਪਹੁੰਚਣਗੇ ਲੋਕਾਂ ਨੂੰ ਉਡੀਕ ਚ ਰੱਖਣਗੇ ਸਰਕਾਰੀ ਬੰਦੇ ਨੇ ਉਹੀ ਕਦੀ ਵਕਤ ਸਿਰ ਨਹੀਂ ਆਣਗੇ ਭਗਤ ਤਾਂ ਕਦੀ ਵੀ ਲੇਟ ਨਹੀਂ ਹੋਇਆ ਅੱਜ ਪਤਾ ਨੀ ਕੀ ਹੋ ਗਿਆ ਓਏ ਆ ਗਿਆ ਭਗਤਾ ਹਾਂ
ਓਏ ਕਿੱਥੋਂ ਆਇਆ ਤੇਰਾ ਹਾਲ ਕੀ ਬਣਿਆ ਬਾਬਾ ਜੀ ਬਣਿਆ ਨੀ ਅਗਲਿਆਂ ਬਣਾਇਆ ਅਗਲਿਆਂ ਬਣਾਇਆ ਕਿੱਥੋਂ ਆਇਆ ਬਾਬਾ ਜੀ ਮੈਂ ਥਾਣੇ ਚਲਾ ਗਿਆ ਸੀ ਚੋਰੀ ਦੀ ਰਿਪੋਰਟ ਲਿਖਾਉਣ ਚੋਰੀ ਦੀ ਰਿਪੋਰਟ ਓਏ ਚੋਰੀ ਦੀ ਰਿਪੋਰਟ ਤੇਰੇ ਕੋਲ ਹੈ ਕੀ ਇਹ ਜਿਹੜਾ ਚੋਰੀ ਹੋ ਗਿਆ ਬਾਬਾ ਜੀ ਮੇਰੇ ਕੋਲ ਸਭ ਕੁਝ ਹੈ ਅਰੇ ਦੂਜਿਆਂ ਕੋਲ ਹੁੰਦਾ ਗਹਿਣਾ ਗੱਟਾ ਤੇਰੇ ਕੋਲ ਨਹੀਂ ਪੈਸਾ ਧੇਲਾ ਤੇਰੇ ਕੋਲ ਨਹੀਂ ਮਾਲ ਡੰਗਰ ਤੇਰੇ ਕੋਲ ਨਹੀਂ ਹੈ ਤੇਰਾ ਕੀ ਚੋਰੀ ਹੋ ਗਿਆ ਬਾਬਾ ਜੀ ਮੇਰੇ ਦਿਲ ਦੀ ਸ਼ਾਂਤੀ ਮੇਰੇ ਮਨ ਦਾ ਚੈਨ ਚੋਰੀ ਹੋ ਗਿਆ ਤੇ ਮੈਂ ਸੁਣਿਆ ਸੀ ਜੋ ਚੋਰੀ ਹੋ ਜਾਏ ਫਿਰ ਥਾਣੇ ਰਿਪੋਰਟ ਲਿਖਾਉਣ ਜਾਣਾ ਪੈਂਦਾ ਤਾਂ ਤੂੰ ਥਾਣੇ ਚਲਾ ਗਿਆ ਹਾਂ ਬਾਬਾ ਜੀ ਮੈਂ ਥਾਣੇ ਚਲਾ ਗਿਆ ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਕਿਆ ਕਮਾਲ ਦੀ ਜਗ੍ਹਾ ਇਹ ਉਹ ਥਾਂ ਹੈ ਜਿੱਥੇ ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਬਣਾਇਆ ਜਾਂਦਾ ਸਾਡੇ ਸਮਾਜ ਦੀਆਂ ਜਿੰਨੀਆਂ ਵੀ ਗੰਦੀਆਂ ਗਾਲਾਂ ਨੇ ਨਾ ਉਹਨਾਂ ਦਾ ਜਨਮ ਇਸ ਪਵਿੱਤਰ ਸਥਾਨ ਤੋਂ ਹੀ ਹੁੰਦਾ ਜਿੱਡੀ ਵੱਡੀ ਗਾਲ ਉੱਡੀ ਵੱਡੀ ਤਰੱਕੀ ਜਿੱਡਾ ਵੱਡਾ ਢਿੱਡ ਉੱਡਾ ਵੱਡਾ ਥਾਣੇਦਾਰ ਸਾਰਾ ਹਫ਼ਤਾ ਨਹੀਂ ਸੀ ਦਿੰਦਾ ਮਾਲੇ ਨੂੰ ਸਾਰਾ ਹਫ਼ਤਾ ਤਾਂ ਤੇਰਾ ਪਿਓ ਵੀ ਦਊ ਹੁਣ ਤੂੰ ਚਲਾ ਨਾ ਮੇਰੀ ਚੋਰੀ ਹੋ